عزت ماب دلیل مقا مصور غم شبیر سید امجد علی شیرازی صاحب اور ان کے بعد ذاکر والی کربلا صفدر ریاض صاحب 93 چک اور ان کے بعد سید محسن رضا شاہ صاحب بدین اور آخر میں سید شفقت عباس شاہ صاحب آف چاننا سادات آخری حرف دعا کے طور پر خطاب فرمائیں گے. دو دو قدم آگے آ جائیں. رب کریم اللہ اس عظیم عبادت نو اپنی بارگاہ وچ قبول تے منظور فرما. تمام مومنین دا ٹر آیا ذاکرین دا پڑھیا میں حکیر دی نوکری پاک حسین دی اماں اپنی بارگاہ وچ قبول تے منظور فرما. مرحوم و مغفور ذاکر ملک مختار حسین دے مالک درجات بلند فرما. مالک انہاں دی قبر نو منور تے روشن فرما. جتنے مومن اپنیاں نیک حاجات گن کے آئے ہو ذکر دا صدقہ مالک تھوڑیاں نیک حاجات پوریاں دا. ساڈی لکھاں دی ہک دعا ہے وارث حقیقی حجت خدا امام زمن دے ظہور اچ مالک تاجیل فرما. دعاواں دی قبولیت واسطے ایک اچھی صلوات پڑھو. اللہ کوئی لمبی طولانی مجلس نہیں, حاضری ضروری آئی. میں تو بعد مالک دے بڑے عظیم مدہ خان تشریف فرما ہے. 57 ہجری دا شعبان بھائی میرے پاس بھی کیا ہے. 57 ہجری دا شعبان امراؤ القیس دی دھی جناب رباب دی جھولی اچ حسین نو اللہ دھی عطا کی تھی جن دی عمر چھوٹی تے دکھ ڈھیرا. کئی دیر لگی میں نوکرا بابا لکھ شام دے زندان سرگو دھیالو حسین دی دھی ایڈے دکھے بہن کریا اور ایڈے دکھے سوال کریا سجاد بھرا تے رو رو کے آکھیا سجاد ویر اے جڑے صبح دے ٹائم پکھی وندے نے لفظاں دی قدر تساں نہ کرے سو تو کون کر. بسم اللہ کرا سجاد ویر جڑے صبح دے ٹائم پکھی وندے نے اے کن وندے نے. سجاد آکھیا سکینہ بہن روزی دی تلاش دے. لوار صاحب جدن پکھی ولے نانا بھرا دے زنجیر چمکیا کیا سجاد ویر ہون پکھی پھر پہوے دین. سجاد آکھیا سکینہ بھین ہون اپنے وطنہ دو ولے وین دین. بڑا امیر بندہ اسی جڑا ہائے نہ کرے سی. بھرا دے زنجیر چمکیا کیا سجاد ویر کدی اوئی ویلا سی جو اسی وطنہ دے ولوے سو. بھین دا سر چمکیا کیا سکینہ ہر کئے منڈے ایک تے مت رو رو کیا کیا سجاد ویر کیا شام اچ ہوا نہیں گھل دی. سیدہ دا گھل دی تہے پر جتا سا قید آئیتا لگ دی نہیں. ایڈے دکھے بین کریا ایڈے دکھے سوال کریا شام دیا دیوارا حل وجنا. اس کمینے سپاہی نو حکم دیتا ہے سجاد نو میرے دربار اچ بلا. بالکل وین دے قریب آ گیا سجاد نو میرے دربار اچ بلا کے گنا. زبار صاحب ڈوہے پیو پتر تر دیو دربار چائن سرگو دیالو ایک لفظ اکھنا چاہنا جے قدر کی تو ایت رج کے مکان ہوئے سی سڑین دا ہکو آ وین دے ڈوہے آئے. کوئی پیو پتران دا پیار اتنے کا جی دے پیو جی اچھا مولا دا زادار یا دا سید دا چھپا نہیں پیو پتران دی مجبوری آئی. بسم اللہ کر میں نے امام فرمائن دن ظالم کیوں سڑے آئی ایک کمینہ دیکھتا تھا سجاد جڑی شام دے زندان اچھ بچی بابا بابا کر کے رون دی تیری کیا لگ دی. سید ادھا میں غریب دی بھیڑے ادھا میرے سپاہیاں کو سمجھ نہیں دے دی ایڈے دکھے بہن کریں دی
ਭੈਣ ਨੂੰ ਚੁੱਪ ਕਰਾ। ਸੱਜਾਦ ਦੀ ਰੱਤ ਵਧੀ, ਰੋ ਕੇ ਫਰਮੈਂਦਨ ਰੋਂਦੀ ਤਾਂ ਆਪਣੇ ਪਿਓ ਦੇ ਦੁੱਖਾਂ ਕੂਏ। ਅਗਰ ਬਾਬੇ ਦਾ ਸਰ ਮਿਲ ਵਣੇ, ਮੈਂ ਵਾਦਾ ਪਿਆ ਕਰੇ ਨਾ ਵਤ ਮੇਰੀ ਭੈਣ ਨਰੋਸੀ। ਇਹਦ ਸੱਜਾਦ ਵਾਦ ਹੋਇਆ ਨਰੋਸੀ, ਸੱਜਾਦ ਦਾ ਹੋਸੀ। ਹੋਸੀ ਤੇ ਰੋਸੀ, ਇਸ ਕਮੀ ਨੇ ਸਿਪਾਹੀ ਨੂੰ ਹੁਕਮ ਦਿੱਤਾ ਹੁਸੈਨ ਦਾ ਸਰ ਚੱਕ ਕੇ ਨਾ। ਮੇਰੇ ਇਮਾਮ ਵਾਪਸ ਵੱਲੇ, ਮੇਰੀ ਸੈਣਾ ਦੀ ਸੱਜਾਦ ਬਛੜਾ ਕਿਆ ਬਣੀ ਹੈ ਜੀ। ਸੱਜਾਦਾ ਦੇ ਫੁੱਫੀ ਅਮਾ ਮੈਂ ਆਧਰਾ ਨਾਮ ਸਕੀਨਾ ਕੂਚੇ ਵਹਿਣ ਨਿਕਲਣ ਦੇ, ਦੁਸ਼ਮਣ ਦੀ ਨਗਰੀ ਹੈ, ਜ਼ਾਲਿਮਾਂ ਦੇ ਭੈਣ ਨੂੰ ਚੁੱਪ ਕਰਾ। ਤੈਂ ਕੀ ਜਵਾਬ ਦਿੱਤਾ? ਮੈਂ ਆਖੇ ਬਾਬੇ ਦਾ ਸਰ ਮਿਲ ਵਣੇ, ਪਤ ਮੇਰੀ ਭੈਣ ਨਰੋਸੀ। ਦਵਾਰ ਸਾਹਿਬ ਗੱਲ ਕਹਿ ਸੁਣੀ, ਅਸਗਰ ਦੀ 4 ਸਾਲਾਂ ਦੀ ਭੈਣ ਇੰਜ ਆਈ ਹੈ ਜਿਵੇਂ ਝਿਕ ਤੋਂ ਪਾਣੀ ਆਉਂਦਾ, ਫਿਰਾ ਦੇ ਜ਼ੰਜੀਰ ਚੁੰਮਕੇ ਪਈਆ ਦੀ ਹੈ। ਸੱਜਾਦ ਵੀਰ ਸ਼ਲ ਬਾਕਰ ਦੇ ਲੱਖੋ ਨੇ, ਭੈਣ ਜਿਹੜੀਆਂ ਔਖੀਓ ਮੇਰੇ ਖਾਨ ਜੀ, ਫਿਰਾਵਾਂ ਦੇ ਹੱਕ ਹੀ ਦੁਆ ਕਰਦੀਆਂ, ਸ਼ਲ ਬਾਕਰ ਨੂੰ ਸਿਹਰੇ ਪਾਵੇ। ਸੱਜਾਦ ਵੀਰ, ਮੈਂ ਆ ਇਮਾਮ ਦੀ ਧੀ, ਮੈਂ ਆ ਇਮਾਮ ਦੀ ਭੈਣ, ਮੈਂ ਜਾਣਦੀ ਹਾਂ ਬਾਬਾ ਮੈਨੂੰ ਮਿਲਣ ਵਾਸਤੇ ਆਉਂਦਾ ਪਿਆ ਹੈ, ਅਤੇ ਜਦੋਂ ਮੈਂ ਬਾਬੇ ਕੋ ਮਿਲਣਾ ਹੈ ਵਤ ਮੈਂ ਜੀਂਦਾ ਕੋਈ ਨਹੀਂ ਬਲਣਾ। ਵਾਹ ਭਾਈ ਵਾਹ, ਭਲਾ ਹੋ ਗਈ, ਸ਼ਾਲਾ ਹੁਸੈਨ ਦੀ ਧੀ ਰਾਜ਼ੀ ਬਣੀ, ਸੋਹਣੀ ਆਏ ਕੀਤੀ ਹੈ। ਬਿਸਮਿਲ੍ਲਾ ਬਿਸਮਿਲ੍ਲਾ। ਸੱਜਾਦ ਵੀਰ, ਜਦਣ ਬਾਬੇ ਮੈਂ ਕੋ ਮਿਲਣਾ ਹੈ ਵਤ ਮੈਂ ਜੀਂਦਾ ਕੋਈ ਨਹੀਂ ਮਿਲਣਾ। ਸੱਜਾਦ ਫਿਰਾ, ਅਗਰ ਤੇਰੀ ਇਜਾਜ਼ਤ ਹੋਵੇ ਤਾਂ ਮੈਂ ਇਹਨਾਂ ਉੱਜੜ ਗਈਆਂ ਦਾ ਆਖਰੀ ਸਲਾਮ ਕਰ ਲਈ। ਪਹਿਲੇ ਪਹਿਲਾਂ ਉਥਾਈਏ ਹੁਸੈਨ ਦੀਦੀ, ਜਿੱਥੇ ਮਾਂ ਰਬਾਬ ਧੁੱਪ 'ਤੇ ਰੋਂਦੀ ਬੈਠੀ ਆ, ਮਾਂ ਤੋਂ ਡੇਗਤਾ ਦੀ ਅੰਮਾ ਸਕੀਨਾ ਦਾ ਛੇਕੜੀ ਸਲਾਮ। ਅੰਮਾ ਮੈਂ ਬਾਬੇ ਨੂੰ ਮਿਲਣ ਪਈ ਬਣੀ ਹਾਂ, ਕਦਾਂ ਤੇਰੀਆਂ ਕੈਦਾਂ ਛੁੱਟੇ ਅਤੇ ਮਦੀਨੇ ਹੀ ਵਣੇ, ਕਦਾਂ ਤੇਰੀਆਂ ਕੈਦਾਂ ਛੁੱਟੇ ਅਤੇ ਕਰਬਲਾ ਹੀ ਵਣੇ, ਅਤੇ ਛੋਟੇ ਪੁੱਤਰ ਅਸਗਰ ਦੀ ਕਬਰ ਲੱਭ ਪਵੇ। ਮੇਰੀ ਤਰਫੋਂ ਪਾਣੀ ਦਾ ਠੰਡਾ ਮਸ਼ਕੀ ਭਰ ਕੇ ਅਸਗਰ ਦੀ ਕਬਰ ਤੇ ਰੱਖ ਛੋੜੇ, ਆਖੇ ਅਸਗਰ ਭੈਣ ਸਲਾਮ ਦੇਂਦੀ ਆਵੀ। ਤੇਰੇ ਬਾਅਦ ਨਾ ਨਿੰਦਰ ਆਈ ਨਾ ਠੰਡਾ ਪਾਣੀ ਮਿਲਿਆ। ਮਾਂ ਦੀ ਝੋਲੀ ਛੋੜੀ ਇਸ ਫੁੱਫੀ ਦੇ ਕੋਲ ਆਈ, ਫੁੱਫੀ ਅੰਮਾ ਸਕੀਨਾ ਦਾ ਆਖਰੀ ਸਲਾਮ। ਫੁੱਫੀ ਅੰਮਾ, ਮੈਂ ਬਾਬੇ ਨੂੰ ਮਿਲਣ ਪਈ ਵੈਨੀ ਹਾਂ, ਮੈਂ ਜੀਂਦਾ ਕੋਈ ਨਹੀਂ ਬੋਲਣਾ। ਫੁੱਫੀ ਅੰਮਾ, ਕਦਾਂ ਤੇਰੀਆਂ ਕੈਦਾਂ ਛੁੱਟੇ ਅਤੇ ਮਦੀਨੇ ਹੀ ਵਣੇ, ਅਤੇ ਉਹ ਵੀ ਜੀਂਦੀ ਵਧੀ ਹੋਵੇ, ਜਨ ਤੁਰਦੇ ਉੱਠ ਤੋਂ ਫਿਰਾ ਲਹਾ ਲਿਆ। ਮੇਰੇ ਸਲਾਮ ਮੈਂ ਆਖੇ ਅਕਬਰ ਦੀ ਭੈਣ ਚੰਗਾ ਕੀਤਾ। ਵਾਹ ਭਾਈ ਵਾਹ, ਵਾਹ ਭਾਈ ਵਾਹ, ਮੌਲਾ ਤੇਰਾ ਮਾਤਮ ਕਬੂਲ ਕਰੇ। ਬਿਸਮਿਲ੍ਲਾ, ਚੰਗਾ ਕੀਤਾ ਜਾਂ ਉਥਾਂ ਹੀ ਟਿਕ ਪਈ ਹੈ, ਨਾ ਨਾਲ ਆਈ ਹੈ ਨਾ ਬਾਬੇ ਨੂੰ ਤੇਰਾ ਜ਼ਰਬਾ ਨਾਲ ਕੁਸਤਾ ਡਿਠਾਈ, ਨਸ਼ੇ ਮਿਲ ਦੇ ਤਮਾਚੇ। ਫੁੱਫੀ ਦੀ ਝੋਲੀ ਛੋੜੀ ਇਸ ਬਿਰਾਦ ਕੋਲ ਆਈ, ਯਾਦੀ ਸੱਜਾਦ ਵੀਰ ਹੁਣ ਮੈਨੂੰ ਬਾਬਾ ਮਿਲਾ। ਸੱਯਦਾ ਦਾ ਮਾਸੂਮਾ ਭੈਣ ਸਾਰਿਆਂ ਕੋ ਮਿਲੀ? ਆਦੀ ਨਹੀਂ, ਸੱਜਾਦ ਵੀਰ ਅੰਮਾ ਕੋ ਮਿਲੀਆਂ, ਫੁੱਫੀ ਆਲੀਆ ਕੋ ਮਿਲੀਆਂ, ਸੱਯਦਾ ਦੇ ਬਈਆਂ ਕੁਝ ਨਾ ਨਹੀਂ ਲੱਗਦੀ। ਆਦੀ ਲੱਗਦੀਆਂ ਤਾਂ ਮੈਂ ਤਈ ਵਾਸਤੇ ਜਲਦੀ ਕੀਤੀ ਹੈ, ਮਤਮ ਕੋ ਦੇਰ ਹੋ ਵਣੇ, ਕਮੀ ਨਾ ਤੇਰੀ ਕੰਢ ਤੇ ਤਾਰ ਰਿਆ ਨੇ ਨਵਾਰ। ਸੱਜਾਦ ਆਪਣੀ ਕੰਢ ਤੋਂ ਕੱਪੜਾ ਚਾਇਆ, ਸੱਯਦਾ ਦੇ ਮੈਂ ਮਰੇ ਦਿਨ ਤਾਂ ਮਾਰਨ ਡੇ, ਤੂੰ ਨਾ ਕੋ ਮਿਲਾ। ਬੀਬੀ ਆਦੀ ਸੱਜਾਦ ਵੀਰ, ਮੈਂ ਆ ਤੇਰੀ ਮੁਸ਼ੀਰ ਭੈਣ, ਮੈਂ ਤੈਨ ਮਸ਼ਵਰਾ ਦੇਣੀ ਆ, ਅਮਲ ਤੂੰ ਚਕਰ। ਸੱਜਾਦ ਵੀਰਾ, ਅੱਜ ਮੈਂ ਇੰਜ ਚਾਹ ਜਿਵੇਂ ਮੈਨੂੰ ਬਾਬਾ ਚਾਹੁੰਦਾ। ਸੱਜਾਦ ਆਪਣੀ ਭੈਣ ਕੋ ਵੱਥਾਂ ਤੇ ਚਾਹੇ, ਬੀਬੀ ਆਦੀ ਤੂੰ ਇਹਨਾਂ ਨੂੰ ਕੰਢ ਕਰ, ਮੇਰਾ ਮੂੰਹ ਕਰ। ਸੱਜਾਦ ਕੰਢ ਕੀਤੀ, ਸਕੀਨਾ ਨਿੱਕੇ ਨਿੱਕੇ ਹੱਥ ਮੱਥੇ ਤੇ ਰੱਖ, ਰੋ ਰੋ ਕੇ ਪਈਆ ਦੀ ਹੈ, ਮੇਰੀਆਂ ਮਾਵਾਂ ਮੇਰੀਆਂ ਭੈਣਾਂ ਮੇਰੀਆਂ ਫੁੱਫੀਆਂ ਮੇਰੀਆਂ ਭਰਜਾਈਆਂ ਦਰਬਾਰ ਚ ਜ਼ਿੰਦਾ ਨੇ, ਜਗਰ ਮੇਰੇ ਕੋਲ ਕੋਈ ਤਕਲੀਫ ਹੋਈ ਹੋਵੇ ਗਰੀਬ ਦੀ ਧੀ। ਅਲਮਾਨ ਅਲਮਾਨ, ਸ਼ਲਾ ਸ਼ਰਮ ਨਾ ਕਰਨਾ। ਬਿਸਮਿਲ੍ਲਾ ਬਿਸਮਿਲ੍ਲਾ, ਨੌਕਰਾਂ ਨਿੱਕੀ ਨਿੱਕੀ ਹੱਥ ਮੱਥੇ ਤੇ ਰੱਖ ਤੇ, ਆਦੀਆਂ ਮੇਰੀਆਂ ਮਾਵਾਂ ਮੇਰੀਆਂ ਭੈਣਾਂ ਮੇਰੀਆਂ ਫੁੱਫੀਆਂ ਮੇਰੀਆਂ ਭਰਜਾਈਆਂ ਦਰਬਾਰ ਚ ਜ਼ਿੰਦਾ ਨੇ, ਅਗਰ ਮੇਰੇ ਕੋਲ ਕੋਈ ਤਕਲੀਫ ਹੋਈ ਹੋਵੇ ਗਰੀਬ ਦੀ ਧੀ, ਸਮਝ ਕੇ ਮਾਫੀ ਦਿਆ। ਮੈਂ ਅੱਜ ਬਾਬੇ ਨੂੰ ਮਿਲਣ ਪਈ ਵੇਲੀ ਆ, ਮੈਂ ਜੀਂਦਾ ਕੋਈ ਨਹੀਂ ਬਲਣਾ। ਬੀਬੀ ਆਦੀ ਸੱਜਾਦ ਵੀਰਾ, ਹੁਣ ਮੈਨੂੰ ਬਾਬਾ ਮਿਲਾ। ਸ਼ਾਹ ਜੀ ਮੁੱਦਤ ਬਾਅਦ ਸੱਜਾਦ ਦੇ ਹੱਥਾਂ ਤੇ ਪਿਓ ਦਾ ਸਰ ਆਇਆ ਹੈ,
ਰਾਜਾ ਸਾਹਿਬ ਗਰੀਬ ਦੀ ਕਿਹੜੀ ਹਾਲਤ ਏ, ਸੱਜੇ ਦੀਆਂ ਜ਼ੁਲਫਾਂ ਖੱਬੇ ਖੱਬੇ ਦੀਆਂ ਸੱਜੇ ਅਬਰੂ ਕੱਟੇ ਹੋਏ ਰੁਖਸਾਰ ਜ਼ਖਮੀ ਏ, ਸਯਾਦਾ ਦੇ ਸਕੀਨਾ ਭੈਣ ਜਾਗ ਬਾਬਾ ਮਿਲਣ ਆਈ ਆਦਿਆ ਸਜਾਦ ਵੀਰ, ਅੱਜ ਮੈਂ ਬਾਬੇ ਦਾ ਉਧਾਰ ਲਹੇ ਨੀ ਆ, ਕਦਾ ਮੈਂ ਪਿਓ ਦੇ ਸੀਨੇ ਤੇ ਸਮਦੀਆਂ ਏ ਵਾ, ਅੱਜ ਮੈਂ ਮਿੱਟੀ ਤੇ ਸਮਦੀਆਂ, ਮੇਰੇ ਪਿਓ ਨੂੰ ਆਖ ਮੇਰੇ ਸੀਨੇ ਤੇ ਸਮ ਵਜੇ, ਹੁਸੈਨ ਦੀ ਧੀ ਸਰਗੋ ਧਿਆ ਲਿਓ ਮਿੱਟੀ ਤੇ ਸੁਤੀ ਏ, ਪਿਓ ਦੇ ਸਰ ਸੀਨੇ ਤੇ ਰੱਖ ਤੇ ਪਿਆ ਦੀ ਏ, ਬਾਬਾ ਤੇਰੀਆਂ ਰੱਗਾਂ ਖੈ ਕੱਟੀਆਂ ਆਦਿ ਬੈਠੀਏ, ਬਾਬਾ ਮੈਨੂੰ ਘੋੜਿਆਂ ਨਾਲ ਭਜਣ ਦੇ ਰਹਿਣ, ਆਦਿ ਬੈਠੀਏ ਬਾਬਾ ਤੇਰੀ ਦਾੜੀ ਚ ਖੂਨ ਕੈ ਮਲਿਆ ਹੈ, ਆਦਿ ਬੈਠੀਏ ਬਾਬਾ ਜਿਸ ਤੈਨ ਮਾਰਿਆ ਉਸ ਮੈਨੂੰ ਬਹੁ ਮਾਰਿਆ ਆ, ਉੱਚਾ ਰੁਨੀ ਹੈ ਹੁਸੈਨ ਦੀ ਧੀ ਰੋ ਰੋ ਕੇ ਪਿਆ ਧੀ ਰੁਖ ਸਾਰ ਗਵਾ ਹੈਨ ਦੀ, ਵਾਹ ਭਾਈ ਵਾਹ ਵਾਹ ਭਾਈ ਵਾਹ, ਸ਼ਾਲਾ ਹੁਸੈਨ ਦੀ ਕਰਬਲਾ ਦੇ ਮੈਦਾਨ ਚ ਭਾਈ ਜਾਨ ਜਦਣ ਧੀ ਪਿਓ ਨੂੰ ਮਿਲਣ ਗਈ ਤਾਂ ਪਿਓ ਦੀ ਮੁੱਕ ਗਈ, ਸਰਗੋ ਦਿਆਂ ਜਦਣ ਸ਼ਾਮ ਦੇ ਜ਼ਿੰਦਾਨ ਚ ਬਾਬਾ ਧੀ ਨੂੰ ਮਿਲਣ ਆਇਆ ਧੀ ਦੀ ਮੁੱਕ ਗਈ ਹੈ, ਰੋ ਰੋ ਕੇ ਪਿਆ ਧੀਏ ਅਲੀ ਅਕਬਰ ਦੀ ਜਾਗੀਰ ਦੇ ਵਿੱਚ ਮੈਨੂੰ ਸ਼ਿਮਾਰ ਤਮਾਚੇ ਮਾਰੇ ਮੈਂ ਲਾਸ਼ ਤੜੀ, ਬਿਸਮਿਲਲਾ ਕਰ ਮੇਰੀ ਮਜਾਲ, ਮੈਂ ਹਜ਼ਾਰ ਦਫਾ ਆਖਾ ਹੁਸੈਨ ਦੀ ਧੀ ਇਹੋ ਜਿਹਾ ਵੈਣ ਕੀਤਾ ਹੈ, ਸ਼ਾਹ ਜੀ ਯਾਰਾਂ ਬੀਬੀਆਂ ਦੀਆਂ ਤਲੀਆਂ ਜ਼ਮੀਨ ਤੇ ਵੰਜ ਲਗੀਆਂ ਹਨ, ਰੋ ਰੋ ਕੇ ਪਿਆ ਦੀਏ ਬਾਬਾ ਮੈਂ ਡੋਡੇ ਖਮੈਂ ਬੁਢੜੀ ਥੀ ਗਈ ਆਦੀ ਬੈਠੀਏ ਬਾਬਾ ਮੈਂ ਡੋਡੇ ਮੇਰੀ ਕਮਰ ਝੁਕ ਗਈ ਆ, ਇਹੋ ਵੇਣ ਮੁਕੇ ਸਜਾਦ ਨਬਜ਼ ਤੇ ਹੱਥ ਲਾਇਆ ਇਨਾ ਲਿਲਾਹਿ ਵੈ ਨਾ ਇਲਾਹਿ ਰਾਜਿਉਂ, ਸਯਾਦਾ ਦੇ ਬਾਕਰ ਬਚਣਾ ਬਾਜਾ ਮੇਰੀ ਸਫਰਾਂ ਦੀ ਸੰਗਤਣ ਭੈਣ ਮਰ ਗਈ ਹੈ, ਬਿਸਮਿਲਾ ਬਿਸਮਿਲਾ ਭਲਾ ਵੀ ਸ਼ਾਲਾ ਹੁਸੈਨ ਦੀ ਧੀਰਾ ਦੀ ਹੋਈ ਆ, ਸਯਾਦਾ ਤੁਹਾਡਾ ਮਹਿਮਾਨ ਆ ਮਜ਼ਲੂਮ ਦਾ ਅਦਨਾ ਜਿਹਾ ਮਦਾ ਖਾਨਾ ਹੱਥ ਬੱਧੀ ਖਲਾ, ਅਗਰ ਆਪਣੇ ਆਪ ਨੂੰ ਸ਼ੀਆ ਛਡਵੈਂਦਾ ਹੈ ਅਗਰ ਆਪਣੇ ਆਪ ਨੂੰ ਮੋਮਿਨ ਛਡਵੈਂਦਾ ਹੈ ਤਾਂ ਜ਼ਿੰਦਗੀ ਹੈ ਸ਼ਰਾਬ ਨਾ ਪੀਵੇ, ਬਾਕਰ ਦਾ ਬਾਬਾ ਦਾ ਸ਼ਰਾਬ ਮੈਨੂੰ ਵੱਡੀ ਤਕਲੀਫ ਦਿੱਤੀ ਹੈ, ਸਯਾਦਾ ਦਾ 4 ਘੰਟੇ ਮੈਂ ਭੈਣ ਦੇ ਗੁਸਲ ਵਾਸਤੇ ਪਾਣੀ ਮੰਗਦਾ ਰਹੀ ਹਾਂ, ਇਹ ਜ਼ਾਲਮ ਸ਼ਰਾਬ ਪੀਂਦਾ ਰਹੀ ਹੈ ਮੈਂ ਆਦਾ ਰਹੀ ਹਾਂ, ਜ਼ਾਲਮ ਮੇਰੀ ਭੈਣ ਮਰ ਗਈ ਹੈ, ਸ਼ਾਹ ਜੀ ਸ਼ਾਮ ਦੀ ਵਸਤੀ ਹੈ ਕੌਰਾ ਤੇ ਜਲਦੀ ਦੇ ਨਾਲ ਤੁਰੀਏ ਯਜ਼ੀਦ ਕੋਲ ਆਈਏ, ਆਦੀ ਜ਼ਾਲਮ ਸ਼ਾਲਾ ਬਚੜੇ ਮਰਨੀ ਆ, ਅੱਗੇ ਹੁਸੈਨ ਦੇ ਪੁੱਤਰ ਮਰਦੇ ਰਹੇ ਹੁਣ ਹੁਸੈਨ ਦੀਆਂ ਧੀਆਂ ਹੀ ਮਰਨ ਲੱਗ ਪਈਆਂ, ਪਾਣੀ ਦੇ ਭਾਈ ਜਾਫਰ ਜਦਣ ਪਾਣੀ ਦਾ ਨਾਮ ਆਇਆ ਆ, ਅਸਗਰ ਦੀ ਭੈਣ ਦਾ ਮਈਆ ਤਾਂ ਹਲ ਗਈ ਆ, ਰੋ ਰੋ ਕੇ ਪਿਆ ਧੀਏ ਨਾ ਮੰਗ ਪਾਣੀ ਵੋ ਸਜਾਦ ਫਿਰਾ ਓ ਨਾ ਅਸਗਰ ਯਾ ਡਡਿਵਾਏ ਮੈਂ ਇੱਕ ਘੁੱਟ ਮੰਗਿਆ, ਬਸ ਅੱਛਾ ਅੱਛਾ ਬਿਸਮਿਲਾ ਕਰਾਂ, ਰੋ ਰੋ ਕੇ ਪਿਆ ਧੀਏ ਨਾ ਮੰਗ ਪਾਣੀ ਵੋ ਸਜਾਦ ਫਿਰਾ ਨਾ ਅਸਗਰ ਯਾ ਡਡਿਵਾਏ ਮੈਂ ਇੱਕ ਘੁੱਟ ਮੰਗਿਆ, ਅਲਮਾਨ ਅਲਮਾਨ ਸ਼ਾਲਾ ਹੁਸੈਨ ਦੀ ਧੀਰਾ ਦੀ ਹੋਈ ਆ, ਮਾਰ ਸਾਹਿਬ ਕਿਆਮਤ ਹੀ ਰੋਂਦੇ ਰਵੀਏ ਸਕੀਨਾ ਦੀ ਇੱਕ ਝਿਣਕ ਨਹੀਂ ਮੁੱਲ ਨਹੀਂ ਆ, ਹੁਣ ਤੁਹਾਡੇ ਕੋਲ ਪੁੱਛਣਾ ਗੁਸਲ ਤੋਂ ਬਾਅਦ ਕਿਹੜੀ ਚੀਜ਼ ਦੀ ਜ਼ਰੂਰਤ, ਬੋਲੋ ਕਫਨ, ਇਹ ਆਮ ਜਨਾਜ਼ਾ ਨਹੀਂ ਇਹ ਜੰਨਤ ਦੇ ਨਵਾਬ ਦੀ ਧੀ ਦਾ ਜਨਾਜ਼ਾ, ਉਹ ਮੈਲਾ ਛੋਲ ਕੜੀਆਂ ਵਾਲੇ ਹੱਥਾਂ ਤੇ ਬਹਿਣ ਦਾ ਮਈਆ ਛਾਇਸ, ਲੋਕਾਂ ਪੁੱਛਿਆ ਕੌਣ ਹੈ ਕਿੱਥੋਂ ਦਾ ਵਸਦਾ ਹੈ, ਸਯਾਦਾ ਹੈ ਮੈਂ ਕੋ ਲੋਗੋ ਸਜਾਦਾ ਦਿਨ ਮੈਂ ਮੋਈ ਹੋਈ ਭੈ, ਹੁਣ ਮਾਤਮ ਕਰੋ ਆਖੋ ਹਾਏ ਸਕੀ
بسم اللہ بھلا ہوئی بھلا ہوئی ماتم کرنے والا بھلا ہوئی شالا حسین دی دھی راضی ہوئی کونے کتھوں دا وسدا ہے سجادی رات ودھیے رو رو کے پیا دھن مسافر رہا او مدینے دا میں تھے اتنی وا غریبی ہے کفن دی جا معصوم جی جی بسم اللہ لو کر بسم اللہ کر ہر اللہ دا لو کر ہر ماتمی دا نوکار وینو پہ کرے نا جس تے حسین دی دھی دی مہر لگی ہوئی ہے مار صاحب اس وین تے پورے ملک وچ میرے حصے دیاں مجلساں مک گئی ہیں جنہاں گھراں تے رونا ہے قیامت تے روندے رویے سکینہ دی اک جھنک دی مول نہیں آ باقر دے بابے دی رات ودھی آ رو رو کے پیا دین کوئی قیدی جے مر ونجے اوندے زور رسیاں لو بھڑ پڑ مولا آپ کے آنسو کو منظور و مقبول فرمائے سوائے غم حسین کوئی غم نہ ہو آج کی مجلس یوٹیوب چینل پر حسین مولا زاداری پر دیکھ سکتے ہیں ابھی میں ملتمس ہوں ذاکر نوجوان ذاکر شیری بیاں